ਬਿਲਡਿੰਗ ਦੇ ਨਾਲ ਬਿਲਡਿੰਗ ਦੇ ਨਾਲ ਬਿਲਡਿੰਗ ਤੁਸੀਂ ਪ੍ਰੀਮੀਅਮ ਪੇ ਕਰਦੇ ਹੋ ਟੌਪ 'ਤੇ ਰਹਿਣ ਵਾਸਤੇ ਤਾਂ ਤੁਹਾਡਾ ਵਿਊ ਬਲੌਕ ਹੋ ਜਾਂਦਾ। ਇੱਥੇ ਤੁਹਾਡਾ ਪਾਰਕ ਦੇ ਨਾਲ ਕੋਈ ਵਿਊ ਨਹੀਂ ਬਲੌਕ ਹੋਣਾ। ਇਹ ਜਿਹੜਾ ਵਿਊ ਆ ਇਸੇ ਦੇ ਪੈਸੇ ਸਰ, ਇਹੀ ਮਤਲਬ ਜਿਨ੍ਹਾਂ ਨੇ ਲਾਈਫ ਇੰਜੋਏ ਕਰਨੀ ਹੈ, ਜਿਨ੍ਹਾਂ ਨੇ ਹੈਵੀ ਡਾਲਰ ਸਪੈਂਡ ਕਰਨੇ ਆ ਹਾਈ ਰਾਈਜ਼ 'ਚ ਰਹਿਣ ਦੇ, ਇਹ ਗਾਰੰਟੀ ਹੁੰਦੇ ਆ। ਕਿੰਨੇ ਸਟੋਰੀ ਬਿਲਡਿੰਗ ਹੈ ਜੀ? ਇਟਸ ਅ 34 ਸਟੋਰੀ ਕੰਕਰੀਟ ਬਿਲਡਿੰਗ। ਜਦੋਂ ਤੁਸੀਂ ਕੰਕਰੀਟ ਬਿਲਡਿੰਗ ਕਹਿੰਦੇ ਉਹਦੇ ਤੋਂ ਭਾਵ ਕੀ ਆ? ਉਹਦੇ ਵਿੱਚ ਇੱਦਾਂ ਹੁੰਦਾ ਕਿ ਬਾਕੀ ਬਿਲਡਿੰਗਸ ਕੰਕਰੀਟ ਨਹੀਂ ਹੁੰਦੀਆਂ? ਨਹੀਂ ਜੀ, ਵਿੱਚ ਹੈ ਨਾ ਵੁੱਡ ਫਰੇਮ ਦੀ ਬਿਲਡਿੰਗਾਂ ਹੁੰਦੀਆਂ। ਅੱਛਾ। ਐਂਡ ਜਿਹੜੀ ਕੰਕਰੀਟ ਦੀ ਬਿਲਡਿੰਗ ਹੁੰਦੀ ਆ ਉਹਦੇ ਵਿੱਚ ਹਮੇਸ਼ਾ ਅਪਰੀਸ਼ੀਏਸ਼ਨ ਜ਼ਿਆਦਾ ਹੁੰਦਾ। ਵੋਲਫ ਐਂਡ ਸਬ ਜ਼ੀਰੋ ਅਪਲਾਈਂਸਿਸ ਦੇ ਵਿੱਚ ਲੱਗੇ ਹੋਏ ਜੋ ਅੱਜ ਤੱਕ ਸਰੀ ਸੈਂਟਰਲ 'ਚ ਕਿਸੇ ਨੇ ਨਹੀਂ ਆਫਰ ਕੀਤੇ। ਦਰਸ਼ਨ ਡਿਵੈਲਪਮੈਂਟਸ ਪਹਿਲੇ ਡਿਵੈਲਪਰ ਨੇ ਜਿਨ੍ਹਾਂ ਨੇ ਵੋਲਫ ਐਂਡ ਸਬ ਜ਼ੀਰੋ ਅਪਲਾਈਂਸ ਪੈਕੇਜ ਆਫਰ ਕੀਤਾ। ਪਿੱਛੇ ਦਾ ਵਿਊ ਤਾਂ ਹੈਗਾ ਹੀ ਹੈਗਾ, ਨਾਲ ਤੁਹਾਨੂੰ ਦੋਵੇਂ ਡਾਇਰੈਕਸ਼ਨਸ 'ਤੇ ਜਿਹੜਾ ਵਿਊ ਹੈ ਉਹਦਾ ਤੁਸੀਂ ਆਨੰਦ ਮਾਣ ਸਕਦੇ ਹੋ। ਇਹ ਜਿਹੜਾ ਸਾਡਾ ਫਿਊਚਰ ਗ੍ਰੀਨ ਟਿੰਬਰ ਸਕਾਈ ਟ੍ਰੇਨ ਸਟੇਸ਼ਨ ਹੈ, ਜਿਹੜੀ ਲੈਂਗਲੀ ਐਕਸਟੈਂਸ਼ਨ ਸਕਾਈ ਟ੍ਰੇਨ ਸਟੇਸ਼ਨ ਤੋਂ, ਇਹ ਮਤਲਬ ਇੰਨੇ ਵਾਕਿੰਗ ਡਿਸਟੈਂਸ 'ਤੇ ਹੋਏਗਾ। ਬਿਲਕੁਲ, ਸਿਰਫ 2 ਮਿੰਟ ਦੀ ਵਾਕ ਹੈ ਵੀ ਜਿਨ੍ਹਾਂ ਨੇ ਉੱਥੋਂ ਬਿਲਡਿੰਗ ਤੋਂ ਨਿਕਲਣਾ ਉਹ 2 ਮਿੰਟ ਦੇ ਵਿੱਚ ਸਕਾਈ ਟ੍ਰੇਨ ਸਟੇਸ਼ਨ 'ਤੇ ਜਾ ਸਕਦੇ। ਸੇਲ ਆਫੀਸ਼ਲੀ 4 ਮਈ ਤੋਂ ਸ਼ੁਰੂ ਹੋ ਗਈ ਹੈ, ਕਾਫੀ ਬਿਜ਼ੀ ਰਹਿ ਰਿਹਾ ਸਾਰਾ ਕੁਝ। ਜੇ ਤੁਸੀਂ ਘਰੋਂ ਕੰਮ ਕਰਦੇ ਹੋ, ਸਾਡੇ ਕੋਲ ਵਰਕ ਸਪੇਸ ਹੈਗੀ, ਸੋ ਜਿਹੜੇ IT ਪ੍ਰੋਫੈਸ਼ਨਲਸ ਨੇ, HR ਨੇ, ਉਹ ਸਾਰੇ ਆਪਣੇ ਇੰਡੀਵਿਜੁਅਲ ਰੂਮ ਯੂਜ਼ ਕਰਕੇ, ਟੇਬਲ ਰਿਜ਼ਰਵ ਕਰਕੇ ਉੱਥੇ ਘਰੋਂ ਕੰਮ ਕਰ ਸਕਦੇ। ਸਾਡੇ ਕੋਲ ਇਨਡੋਰ ਆਊਟਡੋਰ ਜਿਮ ਹੈਗਾ ਬਿਲਡਿੰਗ ਦੇ ਵਿੱਚ, ਸਾਡੇ ਕੋਲ ਫੁੱਲ ਯੋਗਾ, ਫੁੱਲ ਸਟੀਮ ਰੂਮ, ਸੌਨਾ ਰੂਮ, ਸਾਰੀਆਂ ਵੈਲਨੈਸ ਅਮਿਨਿਟੀ ਸਾਡੇ ਕੋਲ ਹੈਗੀਆਂ ਇਹਦੇ ਵਿੱਚ। ਸਤਿ ਸ਼੍ਰੀ ਅਕਾਲ, ਅਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਪ੍ਰਾਈਮ ਮਿਨਿਸਟਰ TV ਦੇ ਉੱਤੇ ਬਹੁਤ ਸਵਾਗਤ। ਮੈਂ ਜੋਗਰਾਜ ਸਿੰਘ ਕਾਲੂ, ਅਤੇ ਅੱਜ ਅਸੀਂ ਪਹੁੰਚੇ ਹਾਂ ਦਰਸ਼ਨ ਬਿਲਡਰਸ ਦੇ ਪਾਰਕਸਵਿਲੇ 96, ਜਿਹੜਾ ਇੱਕ ਬਹੁਤ ਨਵਾਂ ਇਹਨਾਂ ਦਾ ਪ੍ਰੋਜੈਕਟ ਰੀਸੈਂਟਲੀ ਲਾਂਚ ਕੀਤਾ ਗਿਆ ਹੈ। ਅੱਜ ਉਹਨਾਂ ਦੇ ਸ਼ੋਅਰੂਮਸ ਦੇ ਉੱਤੇ ਪਹੁੰਚੇ ਹਾਂ। ਲੋਕਾਂ ਵਾਸਤੇ ਹੁਣ ਇਹਦੀ ਪ੍ਰੀ ਸੇਲ ਤਿਆਰ ਹੈ। ਅੱਜ ਕੱਲ੍ਹ ਸਮਾਂ ਬਦਲ ਗਿਆ, ਹਾਲਾਤ ਜਿਹੜੇ ਪਹਿਲਾਂ ਵਰਗੇ ਨਹੀਂ ਰਹੇ, ਅਫੋਰਡੇਬਿਲਟੀ ਬਹੁਤ ਵੱਡਾ ਮੁੱਦਾ ਬਣ ਗਿਆ। ਲੋਕ ਅੱਜ ਵੱਡਿਆਂ ਘਰਾਂ ਦੀ ਬਜਾਏ ਛੋਟੇ ਘਰਾਂ ਲੈਣ ਨੂੰ ਜਿਹੜੀਆਂ ਪ੍ਰੈਫਰੈਂਸਿਸ ਫੈਮਿਲੀਜ਼ ਦੇ ਰਹੀਆਂ ਨੇ। ਸੋ ਉਸੇ ਦੇ ਚੱਲਦੇ ਅੱਜ ਤੁਹਾਡੇ ਵਾਸਤੇ ਸਰੀ ਦੇ ਵਿੱਚ ਇੱਕ ਜਿਹੜਾ ਨਵਾਂ ਪ੍ਰੋਜੈਕਟ ਆ ਇਹਦੀਆਂ ਕੁਝ ਜਾਣਕਾਰੀਆਂ ਲੈ ਕੇ ਆਏ ਹਾਂ, ਅਤੇ ਆਪਾਂ ਗੱਲਬਾਤ ਅੰਦਰ ਚੱਲ ਕੇ ਪਾਰਕਸਵਿਲੇ 96 ਦੀ ਟੀਮ ਦੇ ਨਾਲ ਕਰਦੇ ਹਾਂ। ਸਾਡੇ ਨਾਲ ਸੁਖਰਾਜ ਮਨਚੰਦਾ ਨੇ, ਜਿਹੜੇ ਇੱਥੋਂ ਦੇ ਸੇਲਸ ਮੈਨੇਜਰ ਨੇ, ਅਤੇ ਨਾਲ ਸਾਡੇ ਰਵੀ ਗਿੱਲ ਨੇ, ਜਿਹੜੇ ਕੌਂਡੋਜ਼ ਦੀ ਪ੍ਰੀ ਸੇਲ ਐਕਸਪਰਟ ਨੇ। ਸੋ ਉਹਦੇ ਬਾਬਤ ਗੱਲਾਂ ਬਾਤਾਂ ਕਰਾਂਗੇ ਅੱਜ। ਗਿੱਲ ਸਾਹਿਬ, ਤੁਹਾਡੇ ਨਾਲ ਅੱਜ ਦੀ ਗੱਲ ਸ਼ੁਰੂ ਕਰਦੇ ਹਾਂ, ਅਤੇ ਮਨਚੰਦਾ ਸਾਹਿਬ ਅਸੀਂ ਤੁਹਾਨੂੰ ਵੀ ਜਲਦੀ ਨਾਲ ਸ਼ਾਮਿਲ ਕਰਕੇ ਅਤੇ ਇੱਥੋਂ ਦਾ ਸਾਰਾ ਅੱਜ ਟੂਰ ਲਵਾਂਗੇ। ਸਭ ਤੋਂ ਪਹਿਲਾਂ ਜਿਹੜਾ ਇਹ ਪ੍ਰੋਜੈਕਟ ਲਾਂਚ ਕੀਤਾ ਗਿਆ ਇਹਦੀ ਲੋਕੇਸ਼ਨ ਦੱਸਿਓ, ਇਹ ਕਿੱਥੇ ਆ, ਕੀ ਇਹਦੀਆਂ ਡਾਇਰੈਕਸ਼ਨਸ ਨੇ, ਅਤੇ ਹੁਣ ਜਿਹੜੀ ਪ੍ਰੀ ਸੇਲ ਓਪਨ ਕੀਤੀ ਗਈ ਹੈ ਕਿੱਦਾਂ ਦਾ ਰਿਸਪੋਂਸ ਹੁਣ ਤੱਕ ਮਿਲਿਆ ਜੀ? ਹਾਂਜੀ ਵੀਰ ਜੀ, ਥੈਂਕ ਯੂ ਫੋਰ ਹੈਵਿੰਗ ਅਸ। ਸੋ ਜਿਹੜਾ ਪਾਰਕਸਵਿਲੇ 96 ਆ, ਇਹ ਲੋਕੇਟਡ ਹੈਗਾ ਔਨ ਦ ਕੋਰਨਰ ਆਫ 96 ਐਂਡ 140th, ਵੈਰੀ ਕਲੋਸ ਵਿਸਿਨਿਟੀ ਟੂ ਦੀ ਨਿਊ ਸਕਾਈ ਟ੍ਰੇਨ ਸਟੇਸ਼ਨ ਐਂਡ ਜਿਮ ਪੈਟਸਨ ਹਾਸਪਿਟਲ ਐਂਡ ਇਨ ਬਿਟਵੀਨ ਸੋਰੀ ਮੈਮੋਰੀਅਲ ਐਸ ਵੈਲ। ਸੋ ਕਰੰਟਲੀ ਦ ਸੇਲਸ ਹੈਵ ਸਟਾਰਟਡ ਐਂਡ ਇਟ ਦੇਰ ਹਸ ਬੀਨ ਅ ਓਵਰਵੈਲਮਿੰਗ ਰਿਸਪੋਂਸ। ਬਿਲਕੁਲ ਠੀਕ ਹੈ। ਯਾ, and so here we have studios, one bedrooms, one plus den, two bedrooms and townhouses as well. Kinne story building hai ji? This is a 34 story concrete building. 34 story concrete. Jadon tusi concrete building kehnde ode ton paav ki aa? ਉਹਦੇ ਵਿੱਚ ਇੱਦਾਂ ਹੁੰਦਾ ਕਿ ਬਾਕੀ ਬਿਲਡਿੰਗਸ ਕੰਕਰੀਟ ਨਹੀਂ ਹੁੰਦੀਆਂ? ਨਹੀਂ ਜੀ, ਵਿੱਚ ਹੈ ਨਾ ਵੁੱਡ ਫਰੇਮ ਦੀ ਬਿਲਡਿੰਗਾਂ ਹੁੰਦੀਆਂ। ਅੱਛਾ। ਐਂਡ ਜਿਹੜੀ ਕੰਕਰੀਟ ਦੀ ਬਿਲਡਿੰਗ ਹੁੰਦੀ ਆ ਉਹਦੇ ਵਿੱਚ ਹਮੇਸ਼ਾ ਅਪਰੀਸ਼ੀਏਸ਼ਨ ਜ਼ਿਆਦਾ ਹੁੰਦਾ। ਓਕੇ, ਹਾਂਜੀ। ਸੋ ਸਰੀ ਦੇ ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ 140 ਸਟਰੀਟ ਅਤੇ ਜਿਹੜਾ 96 ਐਵਨਿਊ ਉਹਦੇ ਇੰਟਰਸੈਕਸ਼ਨ ਦੇ ਉੱਤੇ ਇਹ ਸਾਹਮਣੇ ਗ੍ਰੀਨ ਸਪੇਸ ਬਹੁਤ ਆ ਜੀ, ਇਹ ਕਿਹੜਾ ਏਰੀਆ? ਹਾਂਜੀ, ਗ੍ਰੀਨ ਸਪੇਸ ਕਿਹੜੀ? ਗ੍ਰੀਨ ਟਿੰਬਰਸ, ਹਾਂ, ਰਾਈਟ ਇਨ ਫਰੰਟ ਆਫ ਇਟ। ਓਕੇ, ਹਾਂਜੀ। ਸੋ ਬੜਿਆਂ ਲੋਕਾਂ ਨੂੰ ਨਾ ਜਦੋਂ ਹਾਈ ਰਾਈਜ਼ ਦੇ ਵਿੱਚ ਜਾਣਾ
ਇੱਕ ਮਨ 'ਚ ਤੌਖਲਾ ਹੁੰਦਾ ਹੈ ਵੀ ਯਾਰ ਕੱਲ੍ਹ ਨੂੰ ਸਾਡੀ ਬਿਲਡਿੰਗ ਦੇ ਮੂਹਰੇ ਕੋਈ ਨਵੀਂ ਬਿਲਡਿੰਗ ਆ ਜਾਣੀ ਹੈ ਅਤੇ ਸਾਡਾ ਵਿਊ ਰੁਕ ਜਾਣਾ, ਹਾਂਜੀ, ਉਸ ਚੀਜ਼ ਆਪਣੇ ਪੰਜਾਬੀਆਂ ਦੇ ਖਾਸ ਕਰਕੇ ਦਿਮਾਗ 'ਚ ਗੱਲ ਇਹ ਜ਼ਰੂਰ ਹੁੰਦੀ ਆ। ਹਾਂਜੀ, ਸੋ ਇਹ ਤੋਂ ਕੀ ਹਿਸਾਬ ਲਾਇਆ ਜਾ ਸਕਦਾ ਵੀ ਅੱਗੇ ਕੁਛ ਨਹੀਂ ਆਏਗਾ? ਹਾਂਜੀ, ਇੱਧਰਲੇ ਪਾਸੇ ਜੇ ਤੁਹਾਨੂੰ ਪਤਾ ਗ੍ਰੀਨ ਟੈਂਬਰਸ ਇੱਦਾਂ ਹੀ ਰਹਿਣਾ ਆ, ਰਾਈਟ, ਇਟਸ ਓਵਰ 450 ਏਕਰਸ ਹੇਅਰ, ਸੋ ਸਦਾ ਇੱਦਾਂ ਹੀ ਰਹਿਣਾ, ਸੋ ਇੱਧਰਲੇ ਪਾਸੇ ਨੂੰ ਕੋਈ ਬਲੋਕੇਜ ਨਹੀਂ ਹੋਣਾ। ਜੇ ਅਸੀਂ ਡਿਮਾਂਡ ਦੀ ਗੱਲ ਕਰੀਏ, ਤੁਸੀਂ ਦੱਸਿਆ ਸਟੂਡੀਓਜ਼ ਨੇ, ਹਾਂਜੀ, 1 bedroom ਆ, 2 bedroom ਆ, 3 bedroom ਆ, ਹਾਈ ਐਂਡ ਡਿਮਾਂਡ ਕੀ ਹੈ ਜਦੋਂ? ਜੀ, ਦੇ ਗੁੱਡ ਮਿਕਸਚਰ, ਅੱਜ ਕੱਲ੍ਹ ਸਾਰੀ ਜ਼ਰੂਰਤ ਹੈਗੀਆਂ, 1 bedrooms ਦੀ ਹੈਗੀਆਂ, ਸਟੂਡੀਓਜ਼ ਦੀ ਵੀ ਹੈਗੀਆਂ, 2 bedrooms ਦੀ ਵੀ ਹੈਗੀਆਂ ਜੀ। ਓਕੇ, ਹਾਂਜੀ। ਹੁਣ ਸਾਡੇ ਨਾਲ ਨੇ ਸੁਖਰਾਜ ਮਨਚੰਦਾ ਜੀ, ਸੇਲਸ ਮੈਨੇਜਰ ਨੇ ਸਾਡੇ ਨਾਲ। ਕੀ ਹਾਲ ਬਾਈ ਜੀ? ਬਹੁਤ ਵਧੀਆ ਯੋਗਰਾਜ ਜੀ, ਕਿਵੇਂ ਚੱਲ ਰਹੀਆਂ ਜੀ ਤਿਆਰੀਆਂ ਪ੍ਰੋਜੈਕਟ ਦੀਆਂ? ਬਹੁਤ ਵਧੀਆ ਹੰਗਾਰਾ ਮਿਲਿਆ ਜੀ ਪ੍ਰੋਜੈਕਟ ਬਾਰੇ, ਬਹੁਤ ਲੋਕ ਸਾਡੇ ਕੋਲ ਆ ਕੇ ਦੇਖ ਕੇ ਜਾਂਦੇ ਸੀ, ਬਹੁਤ ਸੋਹਣਾ ਪ੍ਰੋਜੈਕਟ ਆ, ਅਤੇ ਉਹ ਆ ਕੇ ਦੇਖਦੇ ਵੀ ਸੇਲ ਕਦੋਂ ਸ਼ੁਰੂ ਹੋਣੀ ਹੈ। ਸੋ ਹੁਣ ਸਾਨੂੰ ਪ੍ਰਾਊਡਲੀ ਸਾਰਿਆਂ ਨੂੰ ਦੱਸ ਰਿਹਾ ਵੀ ਜਿਹੜੀ ਸੇਲ ਆਫੀਸ਼ਲੀ 4 May ਤੋਂ ਸ਼ੁਰੂ ਹੋ ਗਈ ਹੈ, ਕਾਫੀ ਬਿਜ਼ੀ ਰਹਿ ਰਿਹਾ ਸਾਰਾ ਕੁਛ, ਅਸੀਂ ਤੁਹਾਨੂੰ ਡਿਟੇਲ 'ਚ ਦੱਸ ਦਿੰਦੇ ਵੀ ਸਾਡੇ ਕੋਲ ਕੀ ਹੈਗਾ। ਬਹੁਤ ਵਧੀਆ ਸੁਮੇਲ ਬਣਿਆ ਜਿਹੜਾ ਅਨਓਬਸਟ੍ਰਕਟਿਡ ਵਿਊਜ਼ ਦਾ, ਤੁਹਾਡੇ ਸਾਹਮਣੇ 450 acre ਪਾਰਕ ਹੈ, ਤੁਹਾਡੇ ਨਾਲ ਸਕਾਈਟਰਨ ਸਟੇਸ਼ਨ ਆ। ਸੋ ਜਿਹੜੇ ਲੋਕ ਰਹਿਣਾ ਪਸੰਦ ਕਰਦੇ ਆ, ਇਨਵੈਸਟ ਕਰਨਾ ਪਸੰਦ ਕਰਦੇ, ਉਹ ਇਹ ਚੀਜ਼ਾਂ ਮੰਗਦੇ ਨੇ। ਤੁਸੀਂ ਹੋਰ ਕਿਤੇ ਜਾਓਗੇ ਸਰੀ ਸੈਂਟਰ ਦੇ ਵਿੱਚ, ਬਿਲਡਿੰਗ ਦੇ ਨਾਲ ਬਿਲਡਿੰਗ ਦੇ ਨਾਲ ਬਿਲਡਿੰਗ, ਤੁਸੀਂ ਪ੍ਰੀਮੀਅਮ ਪੇ ਕਰਦੇ ਹੋ ਟੌਪ 'ਤੇ ਰਹਿਣ ਵਾਸਤੇ, ਅਤੇ ਤੁਹਾਡਾ ਵਿਊ ਬਲੋਕ ਹੋ ਜਾਂਦਾ। ਇੱਥੇ ਤੁਹਾਡਾ ਪਾਰਕ ਦੇ ਨਾਲ ਕੋਈ ਵਿਊ ਨਹੀਂ ਬਲੋਕ ਹੋਣਾ, ਸਗੋਂ ਤੁਹਾਨੂੰ ਮਾਊਂਟ ਬੇਕਰ ਦਿਖਣੀ ਸਾਰਾ ਦਿਨ। ਅਤੇ ਇੱਕ ਬਾਈ ਜੀ, ਇਹ ਜਿਹੜੀ ਇੰਟਰਸੈਕਸ਼ਨ ਆ ਤੁਹਾਡੀ, ਇਹਦੇ ਨੇੜੇ ਤੇੜੇ UBC ਵੀ ਆ ਰਹੀ ਹੈ ਨਾ? ਹਾਂਜੀ, UBC ਦਾ ਫਿਊਚਰ UBC ਕੈਂਪਸ ਜਿਹੜਾ ਹੈ ਉਹ ਫਰੇਜ਼ਰ ਅਤੇ ਕਿੰਗ ਜੋਰਜ 'ਤੇ ਆ ਰਿਹਾ। ਸੋ ਉਹਨਾਂ ਵਾਸਤੇ ਵੀ ਜਿਹੜੇ ਹੈ, ਉਹਨਾਂ ਸਾਡੇ ਕੋਲ ਬਹੁਤ ਸਾਰੇ ਫੀਚਰ ਨੇ ਇਸ ਬਿਲਡਿੰਗ 'ਚ। ਜੇ ਮੈਂ ਤੁਹਾਨੂੰ ਮੈਨਿਟੀਜ਼ ਬਾਰੇ ਦੱਸਾਂ, 36,000 square feet ਦੀ ਮੈਨਿਟੀਜ਼ ਸਿਰਫ ਇੱਕੋ ਟਾਵਰ ਵਾਸਤੇ, ਅਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਰਹੇ। ਓਕੇ, ਸੋ ਜਿਹੜੇ ਵੀ ਬਛਿੰਦੇ ਇੱਥੇ ਰਹਿਣਗੇ, ਜਿਹੜੇ ਲੋਕ ਇੱਥੇ ਘਰ ਲੈਣਗੇ, ਉਹ ਸਾਰੀ ਜਿਹੜੀਆਂ ਅਮੈਨਿਟੀਜ਼ ਨੇ ਉਹਨਾਂ ਨੇ ਯੂਜ਼ ਕਰਨੀ ਹੈ, ਅਤੇ ਅਮੈਨਿਟੀਜ਼ ਵੀ ਬਾ ਕਮਾਲ ਸਾਡੇ ਕੋਲ, ਜੋ ਤੁਸੀਂ ਦਿਨ 'ਚ ਸੋਚ ਸਕਦੇ ਹੋ ਸਾਡੇ ਕੋਲ ਹੈਗਾ। ਕੀ ਹੈ ਜੀ? ਜੇ ਤੁਸੀਂ ਘਰੋਂ ਕੰਮ ਕਰਦੇ ਹੋ, ਸਾਡੇ ਕੋਲ ਕੋਵਰਕ ਸਪੇਸ ਹੈਗੀ ਹੈ। ਸੋ ਜਿਹੜੇ IT ਪ੍ਰੋਫੈਸ਼ਨਲਸ ਨੇ, HR ਨੇ, ਉਹ ਸਾਰੇ ਆਪਣੇ ਇੰਡੀਵਿਜੁਅਲ ਰੂਮ ਯੂਜ਼ ਕਰਕੇ, ਟੇਬਲ ਰਿਜ਼ਰਵ ਕਰਕੇ ਉੱਥੇ ਘਰੋਂ ਕੰਮ ਕਰ ਸਕਦੇ ਨੇ। ਜਿਨ੍ਹਾਂ ਨੇ ਐਕਸਲ 'ਤੇ ਕੰਮ ਕਰਨਾ, ਜ਼ੂਮ ਮੀਟਿੰਗਾਂ ਕਰਨੀਆਂ, ਆਪਣਾ ਕੰਮ ਘਰੋਂ ਕਰ ਸਕਦੇ, ਕਿੱਥੇ ਜਾਣ ਦੀ ਲੋੜ ਨਹੀਂ। ਸਾਡੇ ਕੋਲ ਇਨਡੋਰ ਆਊਟਡੋਰ ਜਿਮ ਹੈਗਾ ਬਿਲਡਿੰਗ ਦੇ ਵਿੱਚ, ਸਾਡੇ ਕੋਲ ਫੁੱਲ ਯੋਗਾ, ਫੁੱਲ ਸਟੀਮ ਰੂਮ, ਸੌਨਾ ਰੂਮ, ਸਾਰੀਆਂ ਵੈਲਨੈਸ ਅਮੈਨਿਟੀਜ਼ ਸਾਡੇ ਕੋਲ ਹੈਗੀਆਂ ਇਹਦੇ ਵਿੱਚ। ਠੀਕ ਹੈ ਜੀ। ਜਿਹੜੀ 7th floor 'ਤੇ ਸਾਡੇ ਕੋਲ ਸਾਰੇ ਪਰਿਵਾਰ ਲਈ ਅਮੈਨਿਟੀਜ਼ ਹੈਗੀਆਂ, ਸਾਡੇ ਕੋਲ ਬਾਹਰ ਬੱਚਿਆਂ ਦੇ ਖੇਡਣ ਲਈ ਜਗ੍ਹਾ, ਅੰਦਰ ਬੱਚਿਆਂ ਦੇ ਖੇਡਣ ਲਈ ਜਗ੍ਹਾ, ਗਾਰਡਨ ਵਗੈਰਾ ਬਣਿਆ ਹੋਇਆ ਜਿੱਥੇ ਲੋਕ ਗਾਰਡਨਿੰਗ ਕਰ ਸਕਦੇ ਆ, ਆਪਣਾ ਕਮਿਊਨਿਟੀ ਹਾਲ ਆ ਵੱਡਾ ਜਿੱਥੇ ਤੁਸੀਂ ਪ੍ਰਾਈਵੇਟ ਇਵੈਂਟਸ, ਬਰਥਡੇ ਪਾਰਟੀਜ਼, ਬੇਬੀ ਸ਼ਾਵਰ ਵਗੈਰਾ ਬੁੱਕ ਕਰ ਸਕਦੇ ਹੋ। ਅੱਛਾ ਜੀ। ਅਤੇ ਸਾਡੇ ਕੋਲ ਜਿਹੜੀ ਹੈ ਐਡਲਟਸ ਲਾਊਂਜ ਇੱਧਰ ਦਿੱਤੀ ਹੋਈ, ਜਿੱਥੇ ਬੱਚੇ ਨਹੀਂ ਜਾ ਸਕਦੇ ਕਿਉਂਕਿ ਉੱਥੇ ਕਾਫੀ ਐਕਸਪੈਂਸਿਵ ਗੋਲਫ ਸਿਮੂਲੇਟਰ ਵਗੈਰਾ ਵੀ ਲੱਗੇ ਹੋਏ ਨੇ। ਓਕੇ। ਵਟ ਵੀ ਆਰ ਪ੍ਰਾਊਡ ਆਫ ਇਜ਼ ਕਿ ਸਾਡੇ ਕੋਲ 2 guest suites ਅਵੇਲੇਬਲ ਨੇ, 1 bedroom ਐਂਡ 2 bedroom guest suites। ਹੁਣ ਅਸੀਂ ਕੋਈ ਇਵੈਂਟ ਕਰਦੇ ਹਾਂ, ਬਰਥਡੇ ਪਾਰਟੀ ਕਰਦੇ ਹਾਂ, ਬੇਬੀ ਸ਼ਾਵਰ ਕਰਦੇ, ਸਾਡੇ ਪ੍ਰਾਹੁਣੇ ਆ ਜਾਂਦੇ ਆ ਐਡਮੰਟਨ ਤੋਂ, ਕੈਲਗਰੀ ਤੋਂ, ਕੈਲੀਫੋਰਨੀਆ ਤੋਂ, ਸਾਨੂੰ ਕੋਈ ਫਿਕਰ ਨਹੀਂ ਉਹਨਾਂ ਰਾਤ ਕਿੱਥੇ ਰਹਿਣਾ, ਅਸੀਂ ਇਹਨੂੰ ਸਟਾਟਾ ਥਰੂ ਰਿਜ਼ਰਵ ਕਰਕੇ ਉਹਨਾਂ ਨੂੰ ਰਾਤ ਇੱਥੇ ਠਹਿਰਾ ਦੇਣਾ, ਆਪਦੇ ਉੱਥੇ ਪ੍ਰਾਈਵੇਸੀ 'ਚ ਰਹਿਣ, ਆਪਦਾ ਖਾਣਾ ਬਣਾਉਣ, ਉਹਦੇ ਬਾਅਦ ਤੁਹਾਨੂੰ ਆਪਣੇ ਤੁਹਾਡੇ ਘਰ 'ਚ ਜੁਆਇਨ ਕਰਨਾ। ਸੋ ਇਹੋ ਜਿਹੀਆਂ ਹਜੇ ਤੱਕ ਫੈਸਿਲਿਟੀਆਂ ਕੋਈ ਵੀ ਨਹੀਂ ਦੇ ਰਿਹਾ। ਨਹੀਂ, ਇਹ ਮੇਰੇ ਖਿਆਲ ਜਿੰਨੀਆਂ ਹਾਈ ਰਾਈਜ਼ ਨੋ ਡਾਊਟ ਸਰੀ ਦੇ ਵਿੱਚ 15-20 ਬਣ ਗਈਆਂ ਨੇ, ਹਾਂਜੀ, ਹੋਰ ਵੀ ਪਲਾਨ ਦੇ ਵਿੱਚ ਨੇ, ਪਰ ਤੁਹਾਡੇ ਪ੍ਰਾਹੁਣਿਆਂ ਦੇ ਰਹਿਣ ਲਈ ਪ੍ਰਬੰਧ ਜੇ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਇੱਦਾਂ ਜੀ, ਸਾਨੂੰ ਪ੍ਰਾਹੁਣਿਆਂ ਦੀ ਫਿਕਰ ਆਪਣੇ ਵੱਲੋਂ ਪਹਿਲਾਂ ਹੁੰਦੀ ਹੈ। ਅਸੀਂ ਤਾਂ 4 bedroom ਘਰ ਲਈ ਨੇ, ਇਸ ਕਰਕੇ ਵੀ 2 ਚਾਪ ਰਵਾਂਗੇ, 2 ਆਏ ਗਏ ਵਾਸਤੇ ਰੱਖਣੇ ਹੁੰਦੇ। ਸੋ ਸਾਡੇ ਲਈ ਇਹ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਹੈ ਸਾਡੇ ਭਾਈਚਾਰੇ ਦੇ ਹਿਸਾਬ ਦੇ ਨਾਲ। ਅੱਛਾ, ਹੁਣ ਤੱਕ ਜਿਵੇਂ ਦੱਸਿਆ ਕਿ ਮੋਸਟਲੀ ਜ਼ਿਆਦਾ ਲੋਕਾਂ ਦਾ ਧਿਆਨ ਕਿਸ ਪਾਸੇ ਹੈ ਜੀ? ਸਟੂਡੀਓਜ਼ ਲੋਕ ਖਰੀਦ ਰਹੇ ਨੇ, 1 bedroom, 2 bedroom, 3 bedroom, ਜ਼ਿਆਦਾ ਇਨ ਡਿਮਾਂਡ ਕੀ ਚੀਜ਼ ਚੱਲ ਰਹੀ ਹੈ? ਜਿਹੜੇ ਤਾਂ ਜੀ ਯੰਗ ਪ੍ਰੋਫੈਸ਼ਨਲ ਨੇ ਜਾਂ ਸਿੰਗਲ ਫੈਮਿਲੀ ਵਾਲੇ ਬੰਦੇ ਨੇ ਜਿਨ੍ਹਾਂ ਦੇ ਹਜੇ ਵਿਆਹ ਨਹੀਂ ਹੋਏ, ਬੈਚਲਰਸ ਨੇ, ਉਹਨਾਂ ਦਾ ਧਿਆਨ ਜ਼ਿਆਦਾਤਰ ਸਟੂਡੀਓ ਵਾਲਾ ਜਾਂ 1 bedroom ਵਾਲਾ, ਬੇਸਿਕਲੀ ਫਿਊਚਰ ਪਲੈਨਿੰਗ ਕਰਕੇ ਚੱਲਦਾ ਵੀ ਕੱਲ੍ਹ ਨੂੰ ਵਿਆਹ ਵੀ ਹੋ ਗਿਆ ਤਾਂ ਸਾਡੇ ਕੋਲ 1 bedroom ਹੈ। ਜਿਹੜੇ ਫੈਮਿਲੀ ਵਾਲੇ ਬੰਦੇ ਨੇ ਉਹਨਾਂ ਦਾ ਜ਼ਿਆਦਾ ਧਿਆਨ 1 bedroom ਡੈਨ ਜਾਂ 2 bedroom ਵਾਲਾ, ਕਿਉਂਕਿ ਸਾਡੇ ਕੋਲ ਥੋੜ੍ਹੀ ਵੱਡੀ ਫੈਮਿਲੀਜ਼ ਵਾਸਤੇ ਟਾਊਨ ਹੋਮਸ ਵੀ ਹੈਗੇ, 7 town home ਇਸ ਬਿਲਡਿੰਗ ਦੇ ਵਿੱਚ ਹੈਗੇ, ਕੌਂਕਰੀਟ ਬਿਲਡ ਜੋ ਆਮ ਤੌਰ 'ਤੇ ਨਹੀਂ ਮਿਲਦੇ, ਮੋਸਟਲੀ ਵੁੱਡ ਫਰੇਮ ਬਿਲਡਿੰਗਸ ਮਿਲਦੀਆਂ, ਵੁੱਡ ਫਰੇਮ ਟਾਊਨ ਹਾਊਸ ਹੁੰਦੇ ਆ, ਇਹਦੇ ਵਿੱਚ ਕੌਂਕਰੀਟ ਬਿਲਡ ਜਿਹੜੇ ਹੈਗੇ ਨੇ ਟਾਊਨ ਹੋਮਸ ਹੈਗੇ ਆ। ਕੌਂਕਰੀਟ ਜਿਹੜੀ ਲਾਈਫ ਹੈ, ਲੌਂਜੈਟੀਵਿਟੀ ਹੈ, ਵੁੱਡ
ਵੁੱਡ ਫਰੇਮ ਨਾਲੋਂ ਕਾਫੀ ਜ਼ਿਆਦਾ ਹੁੰਦੀ ਹੈ, ਫਾਇਰ ਪ੍ਰੂਫਿੰਗ ਵੀ ਕਾਫੀ ਵਧੀਆ ਹੁੰਦੀ। ਜਿਹੜੇ ਸਮਾਰਟ ਇਨਵੈਸਟਰ ਹੈ ਉਹ ਉਹਨਾਂ ਚੀਜ਼ਾਂ 'ਚ ਇਨਵੈਸਟ ਕਰਦੇ ਜਿਨ੍ਹਾਂ ਦੀ ਲਾਈਫ ਜ਼ਿਆਦਾ, ਮੇਨਟੇਨੈਂਸ ਘੱਟ ਆ। ਟਾਊਨ ਹੋਮਸ ਇਹਦੇ ਕਿਹੜੇ ਪਾਸੇ ਆ ਜਾਂਦੇ ਸਾਨੂੰ ਬਿਲਡਿੰਗ ਦੀ ਦਿਖਾ? ਟਾਊਨ ਹੋਮਸ ਭਾਅ ਜੀ ਸਾਡੇ ਕੋਲ ਹੈਗੇ ਤਿੰਨ ਤਾਂ ਜਿਹੜੇ ਹੈਗੇ 140 ਸਟਰੀਟ ਵੱਲ ਹੈਗੇ ਆ। ਅੱਛਾ ਜੀ। ਅਤੇ ਚਾਰ ਟਾਊਨ ਹੋਮ ਜਿਹੜੇ ਹੈਗੇ ਸਾਡੇ ਕੋਲ ਲੋਰਲ ਡਰਾਈਵ ਵੱਲ ਹੈਗੇ ਆ, ਟੂ ਲੈਵਲ ਟਾਊਨ ਹੋਮ ਨੇ। ਠੀਕ ਹੈ ਜੀ। ਹਾਂਜੀ, ਟੂ ਲੈਵਲ ਟਾਊਨ। ਅੱਛਾ, ਤਿੰਨ ਜਿਹੜੇ 140 ਵਾਲਾ ਅਤੇ ਬਾਕੀ ਤੁਸੀਂ ਦੱਸਿਆ ਉਹ ਤੇ ਲੋਰਲ ਵੱਲ। ਹਾਂਜੀ, ਟਾਊਨ ਹੋਮਸ ਦੇ ਨਾਲ 36,000 ਸਕੁਏਅਰ ਫੁੱਟ ਦੀ ਅਮੈਨਿਟੀਜ਼ ਵੀ ਉਹਨਾਂ ਨੂੰ ਮਿਲਣੀਆਂ, ਸੋ ਇਹ ਬੜਾ ਇੱਕ ਯੂਨੀਕ ਕੰਬੀਨੇਸ਼ਨ ਹੈ। ਬਿਲਕੁਲ ਠੀਕ ਹੈ ਜੀ। ਇਹ ਕੀ ਆ ਜਾਂਦਾ ਇੱਧਰ? ਇਹ ਜਿਹੜਾ ਸਾਡਾ ਫਿਊਚਰ ਗ੍ਰੀਨ ਟਿੰਬਰ ਸਕਾਈਟਰਨ ਸਟੇਸ਼ਨ ਹੈ, ਜਿਹੜੀ ਲੈਂਡਲੀ ਐਕਸਟੈਂਸ਼ਨ ਸਕਾਈਟਰਨ ਸਟੇਸ਼ਨ ਤੋਂ ਇਹ ਮਤਲਬ ਇਹਨੇ ਵਾਕਿੰਗ ਡਿਸਟੈਂਸ ਤੇ ਹੋਏਗਾ। ਹਾਂਜੀ, ਸੋ ਸਿਰਫ 2 ਮਿੰਟ ਦੀ ਵਾਕ ਹੈ ਵੀ ਜਿਨ੍ਹਾਂ ਨੇ ਉੱਥੋਂ ਬਿਲਡਿੰਗ ਤੋਂ ਨਿਕਲਣਾ ਉਹ 2 ਮਿੰਟ ਦੇ ਵਿੱਚ ਸਕਾਈਟਰਨ ਸਟੇਸ਼ਨ ਤੇ ਜਾ ਸਕਦੇ ਨੇ। ਤੇ ਸੁਖਰਾਜ ਭਾਈ, ਜੇ ਕਿਸੇ ਨੇ ਦੇਖਣ ਆਉਣਾ ਆ ਸਾਰੀਆਂ ਤੁਹਾਡੀਆਂ ਬਿਲਡਿੰਗ, ਸਾਰੀ ਗੱਲਬਾਤ ਕਰਨੀ ਆਉਣੀ ਹੈ, ਤੇ ਇਸ ਜਿਹੜੇ ਐਡਰੈਸ ਤੇ ਆਪਾਂ ਖੜੇ ਹਾਂ ਪਹਿਲਾਂ ਤੇ ਇਹਦੇ ਬਾਰੇ ਸਾਡੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿਓ, ਤੇ ਦੇਖਣ ਲਈ ਸ਼ੋਅ ਹੋਮਸ ਕਿਹੜੇ ਕਿਹੜੇ ਨੇ ਤੁਹਾਡੇ ਕੋਲ? ਹਾਂਜੀ, ਬਹੁਤ ਸੋਹਣਾ ਪ੍ਰੈਜੈਂਟੇਸ਼ਨ ਸੈਂਟਰ ਤਿਆਰ ਕੀਤਾ ਗਿਆ। ਇਹ ਐਡਰੈਸ ਹੈਗਾ 1207088 ਐਵਨਿਊ ਨੋਡਲ ਤੇ 120 ਦੇ ਕਾਰਨਰ ਦੇ ਉੱਤੇ। ਠੀਕ ਹੈ ਜੀ। ਤੇ ਅਸੀਂ ਐਵਰੀਡੇ ਓਪਨ ਹੈ ਐਕਸੈਪਟ ਫਰਾਈਡੇ। ਐਵਰੀਡੇ ਅਸੀਂ 12 to 5, ਮੈਂ ਤੇ ਮੇਰੀ ਟੀਮ ਇੱਥੇ ਹੁੰਦੀ ਹੈ, ਸੋ ਸਾਨੂੰ ਫੋਨ ਕਰਕੇ ਆ ਜਾਓ, ਵਾਕ ਇਨ ਆ ਜਾਓ, ਫੋਨ ਕਰਕੇ ਅਪੁਆਇੰਟਮੈਂਟ ਬਣਾ ਲਓਗੇ ਤਾਂ ਸਾਡੇ ਲਈ ਕਾਫੀ ਸੌਖਾ, ਅਸੀਂ ਮੈਨੇਜ ਕਰ ਸਕਦੇ ਹਾਂ, ਅਦਰਵਾਈਜ਼ ਤੁਸੀਂ ਵਾਕ ਇਨ ਵੀ ਕਰ ਸਕਦੇ। ਠੀਕ ਹੈ ਜੀ। ਤੇ ਜਿਹੜੇ ਸਾਡੇ ਕੋਲ ਇਹ 'ਚ ਸਪੈਕਸ ਨੇ ਉਹ ਸਾਰੇ ਸਪੈਕਸ ਅਵੇਲੇਬਲ ਨੇ ਸਾਡੇ ਕੋਲ, ਸਟੂਡੀਓ ਤੋਂ ਲੈ ਕੇ 1 ਬੈਡਰੂਮ ਤੋਂ ਲੈ ਕੇ 1 ਬੈਡ ਐਂਡ ਡੈਨ, ਜੂਨੀਅਰ 2 ਬੈਡਰੂਮ, 2 ਬੈਡਰੂਮ ਪਲੱਸ ਟਾਊਨ ਹੋਮਸ। ਓਕੇ। ਸਾਡੇ ਕੋਲ ਇੱਥੇ ਜਿਹੜੇ ਸ਼ੋਅ ਹੋਮਸ ਬਣੇ ਹੋਏ ਜਿਹੜੇ ਤੁਸੀਂ ਦੇਖਣਾ ਹੈ, ਬਹੁਤ ਜ਼ਿਆਦਾ ਸੋਹਣੇ ਵਧੀਆ ਕੁਆਲਿਟੀ ਫਿਨਿਸ਼ ਦੇ ਨਾਲ ਆਪਾਂ ਸ਼ੋਅ ਹੋਮਸ ਬਣਾਏ ਆ। 2 ਬੈਡਰੂਮ ਦਾ ਹੈਗਾ, 1 ਬੈਡ ਐਂਡ ਡੈਨ ਦਾ ਅਤੇ ਸਟੂਡੀਓ ਦਾ, ਅਤੇ ਆਓ ਮੈਂ ਤੁਹਾਨੂੰ 2 ਬੈਡਰੂਮ ਵਾਲਾ ਸ਼ੋਅ ਹੋਮ ਦਿਖਾਉਂਦਾ। ਇੱਕ ਚੀਜ਼ ਹੋਰ ਨਾਲ ਦੱਸ ਦਿਓ, ਇਹ ਕੰਪਲੀਟ ਕਦੋਂ ਹੋ ਰਹੀ ਹੈ ਬਿਲਡਿੰਗ? ਇਹ ਬਿਲਡਿੰਗ ਜਿਹੜੀ ਹੈਗੀ ਜੀ 2028 ਦੇ ਐਂਡ 'ਚ ਕੰਪਲੀਟ ਹੋਣੀ ਹੈ, ਔਰ 36,000 ਸਕੁਏਅਰ ਫਿੱਟ ਅਮੈਨਿਟੀਜ਼ ਤੋਂ ਬਾਵਜੂਦ ਇਹਦੀ ਸਟਾਰਟਅਪ ਫੀ ਜਿਹੜੀ ਹੈਗੀ ਹੈ 55 ਸੈਂਟ ਹੈਗੀ ਹੈ। ਓਕੇ। ਹਾਂਜੀ। ਸੋ ਜੇ ਕੋਈ ਅੱਜ ਖਰੀਦਣ ਦਾ ਮਨ ਬਣਾਉਂਦਾ ਆ, ਹਾਂਜੀ, ਅਤੇ ਉਹਨੇ ਜਿਹੜੀ ਕੰਪਲੀਸ਼ਨ ਆ ਉਹ ਆਪਾਂ 28 ਦੇ ਵਿੱਚ ਜਾ ਕੇ ਕਰਾਉਣੀ, 28 'ਚ 4 ਸਾਲ ਦਾ ਸਮਾਂ ਉਹਦੇ ਵਾਸਤੇ ਹੋਏਗਾ। ਹਾਂਜੀ, ਜੇ ਕੋਈ ਲੰਬੀ ਪਲੈਨਿੰਗ ਕਰ ਰਿਹਾ ਤਾਂ ਮੇਰੇ ਖਿਆਲ ਉਹਨਾਂ ਲਈ ਬੈਸਟ ਚੀਜ਼ ਆ। 100%। ਹਾਂ, ਬਿਲਕੁਲ। ਸੋ ਇਹ ਬਹੁਤ ਵਧੀਆ ਕੰਬੀਨੇਸ਼ਨ ਹੈ ਜੋ ਅੱਜ ਕੱਲ੍ਹ ਬਹੁਤ ਸਾਰੇ ਇਨਵੈਸਟਰ ਦੇਖਦੇ ਆ ਕਿ BC ਫਲਿਪਿੰਗ ਟੈਕਸ ਤੋਂ ਅਗਲੇ ਘਬਰਾਉਂਦੇ ਆ, ਤੁਹਾਡਾ ਇਹਦੇ ਵਿੱਚ BC ਫਲਿਪਿੰਗ ਟੈਕਸ ਜਿਹੜਾ ਹੈ ਉਹ ਜੰਪ ਹੋ ਜਾਂਦਾ ਵੈਸੇ ਹੀ, ਬਿਕੋਜ਼ ਉਹਨੂੰ 2 ਸਾਲ ਦੇ ਵਿੱਚ ਐਪਲੀਕੇਬਲ ਹੁੰਦਾ। ਸੋ ਅੱਜ ਦੀ ਡੇਟ ਦੇ ਵਿੱਚ ਤੁਸੀਂ ਅੱਜ ਦੀ ਪ੍ਰਾਈਸਿਸ, ਅੱਜ ਦੇ ਮੈਥ ਦੇ ਨਾਲ ਤੁਸੀਂ ਕੋਈ ਵੀ ਘਰ ਬਲੌਕ ਕਰ ਸਕਦੇ ਹੋ, ਹੋਲਡ ਕਰ ਸਕਦੇ ਹੋ। 15% ਤੁਸੀਂ ਡਿਪੋਜ਼ਿਟ ਦੇਣਾ 5-5-5 ਕਰਕੇ, ਅਤੇ ਤੁਹਾਨੂੰ ਡਿਲੀਵਰੀ ਮਿਲਣੀ ਹੈ ਇਹਦੀ 4.5 ਸਾਲ ਬਾਅਦ। ਸੋ ਫਲਿਪਿੰਗ ਟੈਕਸ ਦਾ ਵੀ ਵਿੱਚ ਕੋਈ ਐਪਲੀਕੇਸ਼ਨ ਨਹੀਂ ਹੈਗਾ। ਅੱਜ ਆਓ ਜੀ ਆਪਾਂ ਦੇਖੀਏ ਇਹ ਜਿਹੜਾ ਆਪਾਂ ਹੁਣ ਦੇਖਣ ਲੱਗੇ ਹਾਂ, ਇਹ ਕਿੰਨੇ ਬੈਡਰੂਮ ਆ ਜੀ? ਇਹ 2 ਬੈਡਰੂਮ 1 ਬਾਥਰੂਮ। ਇਹ ਤੁਹਾਡੀ 4th ਫਲੋਰ 'ਤੇ ਹੋਏਗਾ? 34th ਫਲੋਰ 'ਤੇ ਮਤਲਬ ਸ਼ੋਅ ਹੋਮ ਬਣਾਇਆ। ਓਕੇ। ਸੋ ਆਹ ਜਿਹੜਾ ਸਾਡੇ 34th ਫਲੋਰ 'ਤੇ 2 ਬੈਡਰੂਮ ਐਂਡ 1 ਵਾਸ਼ਰੂਮ ਦਾ ਜਿਹੜਾ ਸ਼ੋਅ ਹੋਮ ਬਣਿਆ ਹੋਇਆ, ਬਹੁਤ ਸੋਹਣਾ। ਤੁਸੀਂ ਦੇਖੋਗੇ ਕੁਆਲਿਟੀ ਫਿਨਿਸ਼ਿੰਗ ਇਹਨਾਂ 'ਚ ਹੈਗੀਆਂ, ਵੋਲਫ ਐਂਡ ਸਬ ਜ਼ੀਰੋ ਅਪਲਾਇੰਸਿਸ ਇਹਦੇ 'ਚ ਲੱਗੇ ਹੋਏ ਜੋ ਅੱਜ ਤੱਕ ਸਰੀ ਸੈਂਟਰਲ 'ਚ ਕਿਸੇ ਨੇ ਨਹੀਂ ਆਫਰ ਕੀਤੇ। ਦਰਸ਼ਨ ਡਿਵੈਲਪਮੈਂਟਸ ਪਹਿਲੇ ਡਿਵੈਲਪਰ ਨੇ ਜਿਨ੍ਹਾਂ ਨੇ ਵੋਲਫ ਐਂਡ ਸਬ ਜ਼ੀਰੋ ਅਪਲਾਇੰਸ ਪੈਕੇਜ ਆਫਰ ਕੀਤਾ। ਠੀਕ ਹੈ। ਤੁਸੀਂ ਫੀਲ ਕਰ ਸਕਦੇ ਹੋ ਇਸਦੇ ਵਿੱਚ ਪ੍ਰੀਮੀਅਮ ਬਹੁਤ ਵੱਡਾ। ਹਾਂਜੀ। ਓਕੇ। ਕਾਫੀ ਐਕਸਪੈਂਸਿਵ ਤੇ ਕਾਫੀ ਜ਼ਿਆਦਾ ਮਤਲਬ ਲਾਈਫ ਵਾਲੇ ਅਪਲਾਇੰਸਿਸ ਹੈਗੇ। ਆਪਸ਼ਨਲ ਨੇ ਕਿ ਹਰ ਇੱਕ ਫਲੋਰਸ ਦੇ ਵਿੱਚ ਆ ਰਹੇ ਨੇ? ਟੌਪ ਦੇ 4 ਫਲੋਰਾਂ 'ਚ ਸਾਰਿਆਂ ਘਰਾਂ 'ਚ ਹੈ, ਬਾਕੀ ਸਾਰੇ ਘਰਾਂ 'ਚ ਬਟਾਜ਼ੋਨੀ ਅਪਲਾਇੰਸਿਸ ਨੇ। ਇਟਾਲੀਅਨ, ਫੁੱਲ ਇਟਾਲੀਅਨ ਮੇਡ ਅਪਲਾਇੰਸਿਸ ਨੇ, 2 ਸਾਲ ਦੀ ਵਾਰੰਟੀ ਉਹਨਾਂ ਦੀ, ਉਹ ਵੀ ਸਰੀ ਸੈਂਟਰ 'ਚ ਅੱਜ ਤੱਕ ਕਿਸੇ ਨੇ ਨਹੀਂ ਦਿੱਤੇ। ਅੱਛਾ, ਇਹ ਇੱਕ ਸਟਾਰਟਿੰਗ ਤੋਂ ਪਹਿਲਾਂ ਇੱਧਰ ਕਲੋਜ਼ਟ ਆ ਜਾਂਦੀ ਹੈ ਛੋਟੀ? ਹਾਂਜੀ, ਤੁਹਾਡੀ ਕੋਟ ਕਲੋਜ਼ਟ, ਸ਼ੂ ਕਲੋਜ਼ਟ ਆ ਗਈ, ਉਸ ਤੋਂ ਬਾਅਦ ਇੱਧਰ ਆ ਗਈ ਆਪਣੀ ਲਾਂਡਰੀ। ਓਕੇ। ਅੱਛਾ, ਲਾਂਡਰੀ ਇੱਥੇ ਬਾਹਰ ਨਾਲ, ਅਤੇ ਨਾਲ ਤੁਹਾਡਾ ਇਹ ਕੰਪਲੀਟ ਬੈਡਰੂਮ ਆ ਗਿਆ। ਇਹ ਸਾਡਾ 1 ਵਾਸ਼ਰੂਮ ਹੈ, ਫੁੱਲ ਵਾਸ਼ਰੂਮ। ਠੀਕ ਹੈ ਜੀ।
ਅੱਛਾ, ਆਮ ਯੂਜਲੀ ਹੁੰਦਾ ਕਿ ਮੈਂ ਦੇਖ ਰਿਹਾ ਕਿ ਹਰ ਇੱਕ ਚੀਜ਼ ਹੀ ਤੁਹਾਡੇ ਕੋਲ ਹੈਗੀ ਆ, ਤੁਸੀਂ ਨਾਲ ਆਈਲੈਂਡ ਦੇ ਦਿੱਤਾ ਇਹਨੂੰ ਐਜ਼ ਏ, ਤੁਸੀਂ ਡਾਇਨਿੰਗ ਆਪਣਾ ਟੇਬਲ ਵੀ ਯੂਜ਼ ਕਰ ਸਕਦੇ ਹੋ, ਨਾਲ ਤੁਹਾਡੇ ਕੋਲ ਲਿਵਿੰਗ ਏਰੀਆ ਵੀ ਆ ਗਿਆ, ਸੋ ਇਹ ਵਿਊ ਜਿਹੜਾ ਹੋਣ ਵਾਲਾ ਹੈ ਲਾਈਵ ਵਿਊ ਉੱਥੋਂ ਦਾ 34th ਫਲੋਰ ਦਾ ਨਾ? ਹਾਂਜੀ 100%, ਇਹ ਜਿਹੜਾ ਵਿਊ ਆ ਇਸੇ ਦੇ ਪੈਸੇ ਸਰ, ਇਹੀ ਮਤਲਬ ਜਿਹਨਾਂ ਨੇ ਲਾਈਫ ਇੰਜੋਏ ਕਰਨੀ ਹੈ, ਜਿਹਨਾਂ ਨੇ ਹੈਵੀ ਡਾਲਰ ਸਪੈਂਡ ਕਰਨੇ ਆ ਹਾਈ ਰਾਈਜ਼ 'ਚ ਰਹਿਣ ਦੇ, ਇਹ ਗਾਰੰਟੀ ਹੁੰਦੇ ਆ, ਕਿਉਂਕਿ ਤੁਹਾਡੇ ਕੋਲ ਪਾਰਕ ਦੇ ਵਿੱਚ ਕਦੀ ਕੋਈ ਬਿਲਡਿੰਗ ਨਹੀਂ ਆਉਣੀ, ਸੋ ਆਲ ਈਅਰਸ ਲੌਂਗ ਤੁਹਾਡੇ ਕੋਲ ਜਿਹੜਾ ਹੈ ਮਾਊਂਟ ਬੇਕਰ ਦਾ ਵਿਊ ਹੈ, ਕੋਈ ਹੋਰ ਇੱਥੇ ਬਿਲਡਿੰਗ ਪਲਾਨ ਨਹੀਂ ਹੋਣੀ, ਸੋ ਬਾਕੀ ਤੁਸੀਂ ਇੱਥੇ ਆਪਣੀ ਫਾਇਰ ਪਲੇਸ ਇੰਜੋਏ ਕਰੋ, ਆਈਲੈਂਡ ਇੰਜੋਏ ਕਰੋ, ਬਹੁਤ ਸੋਹਣੇ ਕਮਰੇ ਬਣੇ ਹੋਏ ਨੇ, ਉਹਨਾਂ ਸਾਰਿਆਂ ਕਮਰਿਆਂ 'ਚ ਵੀ ਵਿੰਡੋਜ਼ ਹੈ, ਵਿੱਚ ਮੋਟਰਾਈਜ਼ ਬਲਾਈਂਡਸ ਲੱਗੀਆਂ ਹੋਈਆਂ, ਸੋ ਕੁਆਲਿਟੀ ਫਿਨਿਸ਼ਿੰਗ ਤੁਸੀਂ ਅਪਰੀਸ਼ੀਏਟ ਕਰੋਗੇ। ਇਹ 2 bedroom ਹੈ? ਇਹ 2 bedroom 1 bath ਅੱਛਾ, ਇਹਦੇ ਵਿੱਚ 2 bedroom ਹੈ। ਹਾਂਜੀ, ਸੋ ਆਹ ਦੇਖੋ ਜੀ, ਇਹ ਆ 1 bedroom ਦਾ ਵਿਊ, ਨਾਲ ਵਿਊ ਨਾਲ ਐਵਰੀਥਿੰਗ ਜਿਹੜਾ ਤੁਹਾਨੂੰ ਸੈਟਅਪ ਕਿਵੇਂ ਹੋਏਗਾ ਕੱਲ੍ਹ ਨੂੰ, ਉਹਦਾ ਇੱਕ ਤੁਹਾਨੂੰ ਇਗਜ਼ਾਮਪਲ ਵੀ ਦਿੱਤਾ ਜਾਂਦਾ ਹੈ ਕਿ ਕੱਲ੍ਹ ਨੂੰ ਜੇ ਤੁਹਾਡਾ ਇਸ ਤੁਸੀਂ ਰਹਿੰਦੇ ਹੋ ਤਾਂ ਤੁਹਾਡਾ ਘਰ ਹੋਵੇਗਾ ਕਿਵੇਂ ਦਾ। ਸੋ ਇਹ ਬੈਡਰੂਮ ਆ, ਇਹ ਨਾਲ ਇੱਧਰ ਕਲੋਜ਼ਟ ਆ ਗਈ, ਸੋ ਇਹ ਕਲੋਜ਼ਟ ਹੈ, ਅਜੇ ਦਰਵਾਜ਼ੇ ਤੋਂ ਬਿਨਾਂ ਹੀ ਇੱਥੇ ਲਗਾਈ ਗਈ ਹੈ, ਸੋ ਇੱਦਾਂ ਤੁਸੀਂ ਆਪਣਾ ਟੀ ਵੀ ਇੱਕ ਰੂਮ 'ਚ ਲਾ ਸਕਦੇ ਹੋ, ਐਂਡ ਤੁਹਾਡੇ ਬੈਡਰੂਮ 'ਤੇ ਤੁਹਾਨੂੰ ਇੱਕ ਪਿੱਛੇ ਦਾ ਵਿਊ ਤਾਂ ਹੈਗਾ ਹੀ ਹੈਗਾ, ਨਾਲ ਤੁਹਾਨੂੰ ਦੋਵੇਂ ਡਾਇਰੈਕਸ਼ਨਸ 'ਤੇ ਜਿਹੜਾ ਵਿਊ ਹੈ ਉਹਦਾ ਤੁਸੀਂ ਆਨੰਦ ਮਾਣ ਸਕਦੇ ਹੋ, ਇਹਦੇ ਪਿੱਛੇ ਤੁਹਾਡੀ ਬੈਲਕਨੀ ਆ, ਸੋ ਅਗੇਨ ਇਹ ਵੀ ਤੁਹਾਡਾ ਜਿਹੜਾ ਪ੍ਰਾਈਵੇਟ ਏਰੀਆ ਉਹ ਆ ਗਿਆ। ਦੂਸਰਾ ਬੈਡਰੂਮ ਭਾਅ ਜੀ ਇੱਧਰ? ਹਾਂਜੀ, ਦੂਸਰਾ ਬੈਡਰੂਮ ਇੱਧਰ ਹੈ ਜੀ, ਇੱਧਰੋਂ ਵੀ ਵਿਊ ਹੈ ਤੁਹਾਨੂੰ। ਸੋ ਕੰਪਲੀਟ, ਜੇ 4 ਬੰਦਿਆਂ ਦੀ ਫੈਮਿਲੀ ਹੈ, 4 ਜਣਿਆਂ ਦੀ ਫੈਮਿਲੀ ਹੈ, ਅਤੇ ਉਹ ਆਰਾਮ ਨਾਲ ਇੱਥੇ ਰਹਿ ਸਕਦੇ ਨੇ? ਹਾਂਜੀ, ਈਜ਼ੀਲੀ। ਆਹ ਜਿਹੜਾ ਹੈ ਨਾ ਆਪਣਾ, ਦੀਜ਼ ਆਰ ਦੀ ਮੋਟਰਾਈਜ਼ ਬਲਾਈਂਡਸ ਆਈ ਵਾਸ ਟਾਕਿੰਗ ਅਬਾਊਟ। ਓਕੇ, ਸੋ ਇਹ ਸਾਰੀ ਵਿੰਡੋਜ਼ ਤੁਹਾਨੂੰ ਪ੍ਰੀ ਬਿਲਟ ਪ੍ਰੀ ਵਾਇਰਡ ਮਿਲੇਗਾ। ਓਕੇ, ਵਿਦ ਅ ਟੱਚ ਆਫ ਅ ਬਟਨ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਹੋ। ਬਿਲਕੁਲ ਠੀਕ ਹੈ ਜੀ। ਹਾਂਜੀ, ਅਤੇ ਇਹ ਨਾਲ ਇੱਧਰ ਦੀ ਕਲੋਜ਼ਟ ਆ ਗਈ ਨਾ? ਅੱਛਾ, ਹਾਂਜੀ, ਕੀ ਅਸੀਂ ਇਸ ਯੂਨਿਟ ਦੀ ਪ੍ਰਾਈਜ਼ ਰੇਂਜ ਕਿੱਥੇ ਰਹਿਣ ਵਾਲੀ ਉਹਦੇ ਬਾਰੇ ਆਪਾਂ ਕਰ ਸਕਦੇ ਗੱਲ? ਹਾਂਜੀ, ਅਸੀਂ ਸਾਰਿਆਂ ਨਾਲ ਕੰਪੈਟੀਟਿਵ ਪ੍ਰਾਈਸਿੰਗ ਰੱਖੀ ਹੈ, ਜਿਸ ਤਰ੍ਹਾਂ ਬਾਕੀ ਸਾਰੀ ਆਫਰਿੰਗਸ ਨੇ। ਸਾਡੇ 1 bedroom ਵੀ ਜਿਹੜੇ ਨੇ ਉਹ ਲੋ 500 ਤੋਂ ਸ਼ੁਰੂ ਹੋ ਰਹੇ ਨੇ, ਸਾਡੇ ਸਟੂਡੀਓ ਜਿਹੜੇ ਹਾਈ 300 ਤੋਂ ਸ਼ੁਰੂ ਹੋ ਰਹੇ ਨੇ, ਪਲੱਸ ਜਿਹੜੇ ਸਾਡੇ 2 bedroom ਨੇ ਉਹ ਮਿਡ 700 ਤੋਂ ਸ਼ੁਰੂ ਹੋ ਰਹੇ ਨੇ, ਸੋ ਵੈਰੀ ਵੈਰੀ ਕੰਪੈਰਿਡ, ਬਟ ਦਿਸ ਇਜ਼ ਅ ਪ੍ਰੀਮੀਅਮ ਕੁਆਲਿਟੀ ਫਿਨਿਸ਼ ਯੂ ਵਿਲ ਗੈਟ। ਅਤੇ ਇੱਕ ਸਾਡੇ ਇਨਵੈਸਟਰਸ ਵਾਸਤੇ ਅਸੀਂ ਇੱਕ ਇਨਵੈਸਟਰ ਪੈਕੇਜ ਕੱਢਿਆ, ਜਿਹਦੇ 'ਚ ਇਨਵੈਸਟਰਸ ਦੀ ਬਹੁਤ ਹੈਵੀ ਡਿਮਾਂਡ ਆਈ ਸੀ ਕਿ ਸਾਨੂੰ ਲੋਕੇਸ਼ਨ ਬਹੁਤ ਵਧੀਆ, ਸਕਾਈ ਟ੍ਰੇਨ ਮਤਲਬ ਹੋਰ ਕਿਤੇ ਨਹੀਂ ਮਿਲਦੀ, ਬਿਲਕੁਲ 2 minutes ਦੂਰ, ਸਾਨੂੰ ਸਾਹਮਣੇ ਪਾਰਕ ਨਹੀਂ ਮਿਲਦਾ, ਅਨਅਬਸਟ੍ਰਕਟਿਡ ਵਿਊਜ਼ ਨਹੀਂ ਮਿਲਦੇ, ਬਟ ਅਸੀਂ ਅੱਗੇ ਜਿਵੇਂ ਇਹ ਰੈਂਟ 'ਤੇ ਦੇਣੀ, ਅਸੀਂ ਰੈਂਟ ਆਪਣਾ ਜਿਹੜਾ ਆਪਣਾ ਰੇਟ ਆਫ ਇਨਵੈਸਟਮੈਂਟ ਜਿਹੜਾ ਨਾ, ਰਿਟਰਨ ਔਨ ਦੀ ਇਨਵੈਸਟਮੈਂਟ ਬਾਰੇ ਜ਼ਿਆਦਾ ਸੋਚਦੇ ਹਾਂ, ਸੋ ਉਹਨਾਂ ਵਾਸਤੇ ਇੱਕ ਇਨਵੈਸਟਰ ਪੈਕੇਜ ਕੀਤਾ, ਜਿਹਦੇ 'ਚ ਆਪਾਂ ਸਟ੍ਰੀਮਲਾਈਨ ਕਰਤੀ ਫਿਨਿਸ਼ਿੰਗ, ਅਤੇ ਉਹਨਾਂ ਦੀ ਜਿਹੜੀ ਬਿਲਡਿੰਗ ਦੀ ਪ੍ਰਾਈਸਿਸ ਉਹ ਘਟਾਤੀਆਂ, ਅਤੇ ਜਿਹੜੇ ਵੀ ਲਿਸਨਰਸ ਦੇਖ ਰਹੇ ਨੇ, ਵਿਊਅਰਸ ਦੇਖ ਰਹੇ ਨੇ, ਅਤੇ ਉਹਨਾਂ ਨੂੰ ਉਹ ਵਾਲੀ ਪ੍ਰਾਈਸਿਸ ਵੀ ਚਾਹੀਦੀਆਂ, ਤਾਂ ਸਾਨੂੰ ਫੋਨ ਕਰ ਲੈਣੀ ਆ, ਸਾਡੇ ਕੋਲ ਪ੍ਰੈਜੈਂਟੇਸ਼ਨ ਸੈਂਟਰ 'ਚ ਆ ਜਾਓ। ਅੱਛਾ, ਜਿਹੜੇ ਵੀ ਪਰਿਵਾਰਕ ਮੈਂਬਰ ਹੁਣ ਇਸ ਵਕਤ ਦੇਖ ਰਹੇ ਨੇ ਸਾਨੂੰ, ਹਾਂਜੀ, ਜੇ ਉਹ ਰਾਬਤਾ ਕਾਇਮ ਕਰਨਾ ਚਾਹੁੰਦੇ ਨੇ ਤਾਂ ਕਿੱਦਾਂ ਕਿਹੜੇ ਸੋਰਸਿਸ ਜ਼ਰੀਏ ਕੀਤਾ ਜਾ ਸਕਦਾ ਤੁਹਾਡੇ ਨਾਲ? ਹਾਂਜੀ, ਜਿੱਦਾਂ ਮੈਂ ਦੱਸਿਆ ਵੀ ਸਰੀ 'ਚ ਨੋਡਲ ਅਤੇ 120 ਦੇ ਕੋਰਨਰ ਸਾਡਾ ਪ੍ਰੈਜੈਂਟੇਸ਼ਨ ਸੈਂਟਰ ਹੈ, ਤੁਸੀਂ ਮੈਨੂੰ ਸਿੱਧਾ ਵੀ ਫੋਨ ਕਰ ਸਕਦੇ ਹੋ, ਮੇਰਾ ਫੋਨ ਨੰਬਰ ਹੈ 604-404-1100, ਬਾਕੀ ਇਹ ਸਾਡੀ ਲਿਮਿਟਡ ਫੇਜ਼ ਰਿਲੀਜ਼ ਹੈ, ਅਸੀਂ ਫੇਜ਼ ਕਰਕੇ ਇਹਨੂੰ ਰਿਲੀਜ਼ ਕਰਨਾ, ਸੋ ਜਿਹੜੀ ਫਸਟ ਰਿਲੀਜ਼ ਹੈ ਉਹਦੇ 'ਚ ਲਿਮਿਟਡ ਹੋਮ ਅਸੀਂ ਅਵੇਲੇਬਲ ਕੀਤੇ ਹੈ। ਅੱਛਾ, ਬਹੁਤ ਵਧੀਆ ਕਮਿਊਨਿਟੀ ਤੋਂ ਹੁੰਗਾਰਾ ਮਿਲਿਆ ਸਾਨੂੰ, ਅਤੇ ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ, ਅਰਲੀ ਬਾਇਰ ਇਨਸੈਂਟਿਵ ਹੈਗੇ ਨੇ, ਜਿੱਦਾਂ ਕਿ ਅਸੀਂ ਸਟਾਰਟਅਪ ਫੀ ਜਿਹੜੀ ਹੈ ਮਾਫ਼ ਕੀਤੀ ਹੋਈ ਹੈ, 6 months ਜ਼ੀਰੋ ਸਟਾਰਟਅਪ ਫੀ ਦੇਣੀ ਹੈ, ਪਲੱਸ ਜਿਹੜਾ ਹੈ 0% ਅਸਾਈਨਮੈਂਟ ਫੀ ਹੈ, ਅਤੇ ਸਾਰਿਆਂ ਦਾ ਨਾਮ ਇੱਕ ਮਰਸਿਡੀਜ਼ ਦੇ ਡਰਾਅ ਦੇ ਵਿੱਚ ਪੈਣਾ, ਸੋ ਉਸ ਆਫਰ ਨੂੰ ਜ਼ਰੂਰ ਲਓ, ਅਤੇ ਜਿਨ੍ਹਾਂ ਨੇ ਆਲਰੇਡੀ ਘਰ ਬੁੱਕ ਲੈ ਲਏ ਨੇ, ਕਰ ਲਏ ਨੇ, ਉਹਨਾਂ ਨੂੰ ਸਾਰਿਆਂ ਨੂੰ ਵਧਾਈਆਂ। ਬਿਲਕੁਲ ਠੀਕ ਹੈ, ਥੈਂਕ ਯੂ ਸੋ ਮਚ ਭਾਅ ਜੀ, ਬਹੁਤ ਸ਼ੁਕਰੀਆ ਜੀ। ਹਾਂਜੀ, ਥੈਂਕ ਯੂ। ਸੋ ਇਹ ਸਨ ਸਾਡੇ ਨਾਲ ਸੁਖਰਾਜ ਮਨਚੰਦਾ ਜੀ, ਸੇਲਜ਼ ਮੈਨੇਜਰ ਨੇ ਪਾਰਕਸਵਿਲੇ 96 'ਤੇ ਇਸ ਪ੍ਰੋਜੈਕਟ ਦੇ। ਸੋ ਦਰਸ਼ਨ ਬਿਲਡਰਸ ਵੱਲੋਂ ਇਸ ਪ੍ਰੋਜੈਕਟ ਤੋਂ ਇੰਨਾ ਹੀ ਜੀ, ਮੈਨੂੰ ਯੋਗਰਾਜ ਸਿੰਘ ਕਾਲੂ ਨੂੰ ਦਿਓ ਆ ਗਿਆ, ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।